बाहर कम से कम 10,000 हैं और हम 21। बॉलीवुड अदाकार अक्षय कुमार दी चिरा तो उड़ीकी जा रही फिल्म केसरी दा ट्रेलर बीते दिन रिलीज कर दिता गया है। ट्रेलर रिलीज दे कुछ ही घंटे अंदर इसनु 6 मिलियन तो ज्यादा बार वेख्या जा चुका है। ਤੁਹਾਨੂੰ ਦੱਸ ਦਈਏ ਕਿ ਫਿਲਮ ਕੇਸਰੀ ਸਾਰਾਗੜੀ ਦੀ ਲੜਾਈ ਬਾਰੇ ਹੈ ਜਿਸ ਵਿੱਚ 21 ਸਿੱਖਾਂ ਨੇ 10,000 ਅਫਗਾਨਾਂ ਨਾਲ ਮੱਥਾ ਲਾਇਆ ਸੀ। ਇਸ ਫਿਲਮ ਵਿੱਚ ਅਕਸ਼ੇ ਤੀਜੀ ਵਾਰ ਸਿੱਖ ਦੇ ਕਿਰਦਾਰ ਵਿੱਚ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਅਕਸ਼ੇ ਦੇ ਜ਼ਬਰਦਸਤ ਐਕਸ਼ਨ ਸੀਨ ਵੀ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਇਹ ਕਿਹਾ ਜਾ ਸਕਦਾ ਹੈ ਕਿ ਫਿਲਮ ਦੇ ਟ੍ਰੇਲਰ ਵਿੱਚ ਦਿਖਾਏ ਸੀਨ ਸੱਚਮੁੱਚ ਕਿਸੇ ਵੀ ਸ਼ਖਸ ਦੇ ਲੂਈ ਕੰਡੇ ਖੜੇ ਕਰ ਸਕਦੇ ਨੇ। ਐਕਸ਼ਨ ਦੇ ਨਾਲ ਨਾਲ ਫਿਲਮ ਦੇ ਡਾਇਲੋਗ ਵੀ ਬਾ ਕਮਾਲ ਰੱਖੇ ਗਏ ਨੇ ਜਿਨ੍ਹਾਂ ਨੂੰ ਸੁਣ ਕੇ ਰਗਾਂ ਵਿੱਚ ਦੇਸ਼ ਭਗਤੀ ਦਾ ਜਨੂਨ ਦੌੜਨ ਲੱਗ ਪੈਂਦਾ ਹੈ। ਉੱਥੇ ਹੀ ਫਿਲਮ ਦਾ ਟ੍ਰੇਲਰ ਵੇਖ ਕੇ ਦਰਸ਼ਕਾਂ ਤੋਂ ਇਲਾਵਾ ਇੰਡਸਟਰੀ ਦੇ ਸਿਤਾਰੇ ਵੀ ਇਸ ਦੀਆਂ ਤਾਰੀਫਾਂ ਦੇ ਪੁੱਲ ਬੰਨਦੇ ਨਜ਼ਰ ਆ ਰਹੇ ਨੇ। ਵਧੇਰੇ ਖਬਰਾਂ ਲਈ ਤੁਸੀਂ ਵੇਖਦੇ ਰਹੋ ਅਜੀਤ ਵੈਬ ਟੀਵੀ।